सारिਆਂ ਨੂੰ प्यार भरी सत श्री अकाल। करते हैं वीडियो की शुरुआत। फिर तो 5:30 का टाइम हो गया तो माहौल देख सकते हैं कि मैं पंछियों दी आवाज़ां आउंदियां वा सुबह सुबह। तो सुने माड़े जे भी किहड़े किहड़े पंछी की आवाज़ आउंदी है। नैचुरल आवाज़ है जिद्दां आपां जंगल च फिरदे हुंदे ना। तो बाकी जिहड़े फाइकस बाहर लगे होए आ वो तो चिड़ियाँ चुड़ियाँ आके रहिंदियां वो फिर कलवाट पाउंदियां 5 बजे लग जांदियां पाउण। ओह ते केरें फिर अडारां जिहियां जिवें हुंदियां ना अड्डो अड्डी बैठियां आपदी आपदी जगह ते फिर ऐं लगदियां जिवें थल्ले ते जिवें लड़दियां हुंदियां। तो हुंदा हिसाब किताब ओह आ भी जिवें सारे उठ के कई वारी आपां लेट नहीं हो जांदे हुंदे भी जाना हुंदा किते कुरबल करदे आ, कोई बाथरूम च नूं भजदा, कोई बुरश करन भजदा, भी उदां ही ये पंछी सुबह सुबह फिर कलवाट पाउंदे आ पूरा फिर आपदे सफरां ते जाण लई। ते नैचुरल आवाज़ आ पूरी। तो कई बारी तो ऐं हुंदा भी आपदा ध्यान वीडियो च हुंदा वा ते जदों वीडियो बनाउने एडिट करदे उदों सुणदी आवाज़ भी जानवर किहड़ा किहड़ा बोलदा। जदों वीडियो बनाउने हुंदे उदों कई बारी ध्यान ही नहीं हुंदा उह च। एक उधर हुण बाहरों आवाज़ आउंदी आ। क्योंकि ਜਿਹੜੇ फाइकस आ ये संघने आ ਇਹ ਤੇ ਵੀ चिड़ियाँ आके ਬਹਿੰਦੀਆਂ शाम ਨੂੰ ਤੇ सुबह ਜਦੋਂ ਉੱਠ ਕੇ ਚਲੀਆਂ ਜਾਂਦੀਆਂ ਤੇ ਉਦੋਂ ਫਿਰ ਰੌਲਾ ਪੈਂਦਾ ਪੂਰਾ। ਤੇ ਹੁਣ ਇਸ ਟਾਈਮ ਇੱਥੇ ਹੈ ਨਹੀਂ ਗਈਆਂ, ਚਲੀਆਂ ਗਈਆਂ ਉਹ 5 ਵਜੇ ਰੌਲਾ ਪਾਉਣ ਲੱਗ ਜਾਂਦੀਆਂ ਕੇਰੇ ਫਿਰ ਕਲਵਾੜ ਪੈਂਦਾ ਪੂਰਾ ਤੇ ਮਾਹੌਲ ਪੂਰਾ ਸ਼ਾਂਤ ਆ। ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਫਿਰ ਤੇ ਚਲਾਉਂਦੇ ਹਾਂ ਕੰਮ ਕੋਈ। ਤੇ ਪਹਿਲਾਂ ਚੋਣੀ ਆ ਧਾਰਾਂ ਤੇ ਫਿਰ ਜਾਣਾ ਲੈਣ ਪੱਠੇ ਤੇ ਦਿਖਾਉਂਦੇ ਹਾਂ ਅੱਜ ਵਾਲਾ ਕੰਮ ਕਿਵੇਂ ਕਰਦੇ ਆ। ਤੇ ਮੌਸਮ ਆ ਪੂਰਾ ਠੰਡਾ ਹੋਇਆ ਪਿਆ, ਹਵਾ ਚੱਲਦੀ ਆ ਠੰਡੀ ਤੇ ਬੱਦਲ ਪੂਰਾ ਘੁਲਿਆ ਹੋਇਆ ਸਾਰਾ ਇਸ ਟਾਈਮ ਇੱਧਰ ਨੂੰ। ਤੇ ਤਰੀਕ ਅੱਜ ਹੈਗੀ ਆ 3 ਮਈ 2026। ਸੁਬਾਹ ਦੀ ਸਟਾਰਟਿੰਗ ਹੋ ਗਈ ਆ ਤੇ ਦਿਨ ਚੜ੍ਹ ਗਿਆ ਵਾ ਤੇ ਚਿੱਟਾ ਨਹੀਂ ਹੋਇਆ, ਘਸਮੈਲਾ ਜਿਹਾ ਵਾ ਦਿਨ ਅੱਜ ਬੱਦਲ ਕਰਕੇ। ਤੇ ਮੌਸਮ ਬਦਲੀ ਹੋ ਗਿਆ ਅੱਜ ਤੇ ਠੰਡਾ ਰਹੂਗਾ ਅੱਜ ਲੱਗਦਾ। ਤੇ ਬਾਕੀ ਆਪਣਾ ਜਿਹੜਾ ਆਹ ਬੂਟਾ 3 ਲੱਤਾਂ ਜਿਹੀਆਂ ਵਾਲਾ ਖੜਾ ਵਾ ਤੇ ਬਹੁਤ ਪੁਰਾਣਾ ਵਾ ਇਹ। ਤੇ ਥੱਲੇ ਇਹਦੇ ਬਹੁਤ ਵੱਡੀ ਬੋਲ ਜੀ ਬਣੀ ਹੋਈ ਆ ਤੇ ਇਹਨੂੰ ਵੈਸੇ ਆਮ ਕਹਿੰਦੇ ਵੀ 25-30 ਸਾਲ ਬਾਅਦ ਬੀ ਲੱਗਦਾ ਵਾ। ਤੇ ਇਹ ਆਪਣਾ ਹੈਗਾ ਪੁਰਾਣਾ। ਤੇ ਥੱਲੇ ਮੈਂ ਦਿਖਾਉਣਾ ਤੁਹਾਨੂੰ ਇਹਦਾ ਸਾਈਜ਼ ਦੇਖ ਸਕਦੇ ਆ ਕਿੰਨਾ ਸਾਈਜ਼ ਆ ਜਾਂ ਸਾਰੀ ਕਿਆਰੀ 'ਚ ਹੀ ਆ ਫੁੱਲ। ਤੇ ਇਹਦੇ ਉੱਪਰ ਆ ਵੱਖਰੀ ਕਿਸਮ ਦਾ ਨਿਕਲਿਆ, ਇਹਦੇ ਉੱਪਰ ਨੂੰ ਜਿਹੜਾ ਨਿਕਲਿਆ ਟੂਸਾ ਜਿਹਾ। ਤੇ ਦੇਖੋ ਵੀ ਕੀ ਆ ਇਹ, ਕਿਉਂਕਿ ਇਹ ਕਹਿੰਦੇ ਇਹਦੇ ਬੀ ਆ ਜਿਹੜਾ ਬਹੁਤ ਲੇਟ ਲੱਗਦਾ ਇਹਨੂੰ। ਜੇ ਆਪਾਂ ਵਧਾਰਾ ਕਰਨਾ ਇਹਦਾ ਗਾਂਹ ਦੀ ਗਾਂਹ ਟੂਸਾ ਜਿਹਾ ਨਿਕਲਿਆ ਇਹਦਾ। ਤੇ ਦੇਖੋ ਇਹਦਾ ਕੀ ਬਣਦਾ ਵਾ। ਤੇ ਬਹੁਤ ਪੁਰਾਣਾ ਵਾ, ਇਹਦੇ ਸਾਲ ਯਾਦ ਨਹੀਂ ਆਪਾਂ ਨੂੰ। ਪਹਿਲਾਂ ਗਮਲੇ 'ਚ ਲੱਗਿਆ ਹੁੰਦਾ ਸੀਗਾ ਤੇ ਬਾਹਰ ਵੀ ਲੱਗੇ ਹੋਏ ਸੀਗੇ ਤੇ ਬਾਹਰ ਲੱਤਾਂ ਜਿਹੀਆਂ ਦੀਆਂ ਵੱਢਤੀਆਂ ਸੀਗੀਆਂ। ਤੇ ਵਾਧਾ ਵੈਸੇ ਬਹੁਤ ਆ ਇਹ, ਪਾਣੀ ਸਟੋਰ ਬਹੁਤ ਕਰਦਾ ਇਹ। ਇਹਨੂੰ ਪਾਣੀ ਦੀ ਲੋੜ ਨਹੀਂ ਪੈਂਦੀ, ਜੇ ਪਾਣੀ ਪਾਈ ਵੀ ਜਾਂਦੇ ਆਪਾਂ ਦੂਜੇ ਤੀਜੇ ਦਿਨ ਤੇ ਪਾਣੀ ਸਟੋਰ ਕਰ ਲੈਂਦਾ ਇਹ। ਤੇ ਬਾਕੀ ਮੌਸਮ ਦੇਖ ਸਕਦੇ ਆ। ਤੇ ਅੰਬ ਨੂੰ ਵੀ ਲੱਗਿਆ ਹੋਇਆ ਫਲ ਪੂਰਾ ਤੇ ਉਧਰ ਸੰਤਰੇ ਨੂੰ ਵੀ ਤੇ ਮਗਰ ਆੜੂਆਂ ਨੂੰ ਵੀ। ਤੇ ਫਲ ਚੱਲੀ ਜਾਂਦੇ ਵਾਰੀ ਵਾਰੀ ਆਪਦੇ ਟਾਈਮ ਦੇ ਹਿਸਾਬ ਨਾਲ। ਕੁੱਪ ਦਾ ਕੰਮ ਹੋ ਗਿਆ ਸੀ ਖਤਮ ਕੱਲ੍ਹ
ਤੇ ਡਿਜ਼ਾਈਨ ਜਿਹਾ ਬਣ ਗਿਆ ਇਹਦਾ। ਤੇ ਬਾਕੀ ਆ ਗਏ ਪਸ਼ੂਆਂ ਵਾਲੇ ਤੇ ਬੰਨ੍ਹਦੇ ਫਿਰ ਪਸ਼ੂ ਤੇ ਕਰਦੇ ਆ ਪਹਿਲਾਂ ਧਾਰਾਂ ਦਾ ਕੰਮ ਸਟਾਰਟ। ਪੱਠੇ ਕੁਤਰਨੇ ਆ ਪਹਿਲਾਂ ਸੁਬਾਹ ਵਾਲੇ। ਹਨੇਰੀ ਤਿਆਰੀ ਜੀ ਕਰਦੀ ਲੱਗਦੀ, ਮੈਨੂੰ ਲੱਗਦਾ ਹਨੇਰੀ ਆਊਗੀ। ਤੇ ਆ ਗਿਆ ਜਾਨਵਰ ਵੀ ਘੁੰਮਦੇ ਘੁਮਾਉਂਦੇ, ਤੋਤੇ। ਤੇ ਹਵਾ ਤੇਜ਼ ਕਿਤੇ ਹੌਲੀ ਹੁੰਦੀ ਆ, ਬੁੱਲੇ ਜਿਹੇ ਬਣਦੇ ਆ ਹਵਾ ਦੇ। ਤੇ ਹਵਾ ਪਹਿਲਾਂ ਚੱਲਦੀ ਸੀ ਇੱਦਾਂ ਹੀ, ਤੇ ਵਿਚਾਲੇ ਜੇ ਰੁਕ ਗਈ ਸੀਗੀ ਤੇ ਹੁਣ ਫੇਰ ਤੇਜ਼ ਹੋ ਗਈ ਆ। ਤੇ ਦਿਨ ਅੱਜ ਲੱਗਦਾ ਇੱਦਾਂ ਹੀ ਰਹੂਗਾ। ਤੇ ਗਾਵਾਂ ਕੜੀਆਂ ਸ਼ਾਂਤ ਹੋਈਆਂ, ਤੇ ਨਹੀਂ ਤਾਂ ਖੁਰਬੜੀ ਜੀ ਕਰ ਦਿੰਦੀਆਂ ਗੇੜੇ ਕੱਢ ਕੱਢ ਕੇ। ਤੇ ਫੋਸ ਪਏ ਉਵੇਂ ਹੀ ਗੋਹੇ ਦੇ, ਤੇ ਫਿਰ ਚੱਕਣੇ ਸੌਖੇ ਰਹਿੰਦੇ ਆ ਇੱਦਾਂ ਇੱਦਾਂ ਹੀ। ਲਓ ਜੀ, ਮੀਂਹ ਨੇ ਦਸਤਕ ਦੇ ਦਿੱਤੀ ਆ ਤੇ ਕਣੀਆਂ ਪੈਣ ਲੱਗ ਗਈਆਂ। ਤੇ ਇੱਧਰਲੀ ਸਾਈਡ ਬੱਦਲ ਪੂਰਾ ਲੱਗ ਗਿਆ ਵਾ। ਆਪਣੇ ਇਹਨੂੰ ਕਹਿ ਦਿੰਦੇ ਆ ਰਾਮਗੜ੍ਹ ਵਾਲੀ ਸਾਈਡ, ਤੇ ਜੇ ਖਾੜੇ ਜਾਵਾਂਗੇ ਤੇ ਉਧਰ ਕੌਂਕਿਆਂ ਵਾਲੀ ਸਾਈਡ। ਤੇ ਇਹ ਕਹਿੰਦੇ ਵੀ ਖਾਲੀ ਨਹੀਂ ਲੰਘਦਾ ਬੱਦਲ। ਤੇ ਇੱਧਰ ਪੂਰਾ ਘਟਾ ਚੜੀ ਆਉਂਦੀ ਆ ਕਾਲੀ। ਤੇ ਮੀਂਹ ਹੋ ਗਿਆ ਸ਼ੁਰੂ, ਕਣੀ ਡਿੱਗਣ ਲੱਗ ਗਈ ਆ। ਤੇ ਕੰਮ ਕਰਤਾ ਸਟਾਰਟ। ਤੇ ਤਰੀਕ ਹੈਗੀ ਅੱਜ 3 ਮਈ। ਤੇ ਲਾਈਟ ਵੀ ਕੱਟ ਕਰ ਗਈ, ਤੇ ਜਨਰੇਟਰ ਚਲਾਉਣਾ ਪੈਣਾ ਫਿਰ ਹੁਣ ਮਸ਼ੀਨ ਚਲਾਉਣ ਲਈ। ਤੇ ਬਾਕੀ ਦੇਖਦੇ ਆ ਫਿਰ ਕਿਵੇਂ ਲੰਘਦਾ ਅੱਜ ਵਾਲਾ ਦਿਨ। ਤੇ ਜਾਣੀ ਦਿਨ ਠੰਡੇ ਤੋਂ ਹੀ ਸਟਾਰਟ ਹੋਈ ਹੈ ਅੱਜ। ਲਓ ਜੀ, ਹੋ ਗਈ ਗੱਲ ਉਹੀ। ਤੇ ਹਨੇਰ ਆ ਗਿਆ ਪੂਰਾ। ਮਿੱਟੀ ਘੱਟਾ, ਲਿਫਾਫੇ ਲਫੂਫੇ, ਬੋਰੀਆਂ ਬਾਰੀਆਂ, ਗੰਦ ਮੰਦ ਉੱਡਣ ਲੱਗ ਗਿਆ ਪੂਰਾ ਉੱਪਰ। ਤੇ 6 ਵਜਣ 'ਚ ਰਹਿੰਦੇ ਆ 5-4 ਮਿੰਟ। ਤੇ ਮੌਸਮ ਨੇ ਕਰਵਟ ਲੈ ਲਈ ਪੂਰੀ ਆਪਦੀ। ਤੇ ਖੱਲਾਂ ਖੂੰਜਾਂ 'ਚ ਬਾੜੂਗਾ ਅੱਧਾ ਕੁ ਗੰਦ ਮੰਦ, ਤੇ ਅੱਧਾ ਕੁ ਖੱਲਾਂ ਖੂੰਜਾਂ 'ਚੋਂ ਕੱਢ ਕੇ ਲੈ ਕੇ ਆਊਗਾ। ਪੂਰਾ ਕਾੜਾ ਜਿੰਨਾ ਵੀ ਹੈਗਾ, ਬੋਰੀਆ ਬਿਸਤਰਾ। ਤੂੜੀ ਦੀਆਂ 2 ਪੱਲੀਆਂ ਆਪਾਂ ਇੱਥੇ ਰਖਾਈਆਂ ਸੀਗੀਆਂ, ਤੇ ਹਨੇਰੀ ਨੇ ਸ਼ੁਰੂ ਕਰਤੀ ਆ ਬਾੜ ਦੇਣੀ ਇਹਨੂੰ। ਤੇ ਉੱਡਦੀ ਆ ਪੂਰੀ ਉਧਰ ਪਸ਼ੂਆਂ ਵੱਲ ਨੂੰ। ਤੇ ਥੋੜੀ ਜਿਹੀ ਗਿੱਲੀ ਹੋ ਗਈ, ਇਹ ਫਿਰ ਉੱਡਣ ਹਟ ਜੂਗੀ। ਤੇ ਮੀਂਹ ਹੋ ਗਿਆ ਸ਼ੁਰੂ ਨਾਲ, ਤੇ ਹਨੇਰ ਪੂਰਾ ਵਾ ਇਸ ਟਾਈਮ ਮਾਰਦਾ ਹਜੋਕੇ ਪੂਰੇ। ਝੱਖੜ ਤੇ ਖੰਭੇ ਖੁੰਭੇ, ਤਾਰਾਂ ਤੂਰਾਂ। ਦੇਖੋ ਰੱਬ ਰੱਖੇ ਮਿਹਰ ਵੀ ਲਾਈਟ ਲੂਟ ਇਹਨੇ ਹੁਣ ਕਿਹੜਾ ਢੇੜਨੀ ਆ ਸਾਰੀ। ਮੀਂਹ ਪੂਰਾ ਪੈਂਦਾ ਟੈਕਿਆ ਉਹਦਾ। ਤੇ ਤੂੜੀ ਵੀ ਉੱਡਣ ਹਟ ਗਈ ਆ ਹੁਣ, ਥੋੜੀ ਜਿਹੀ ਗਿੱਲੀ ਹੋ ਗਈ ਆ ਉੱਤੋਂ। ਤੇ ਇਹਨੂੰ ਕੋਈ ਚੱਕਰ ਨਹੀਂ ਹੈਗਾ, ਇਹਨੇ ਉੱਤੋਂ ਗਿੱਲੀ ਹੋ ਕੇ ਉੱਤੇ ਹੀ ਸੁੱਕ ਜਾਣਾ। ਇਹਦਾ ਆਪਾਂ 5-7 ਦਿਨਾਂ 'ਚ ਪਾਉਣੀ ਹੁੰਦੀ ਆ, ਥੋੜੀ ਜਿਹੀ ਪਾਉਣੀ ਹੁੰਦੀ ਆ ਟੋਕਰ ਆ ਕੇ। ਤੇ ਕੱਲ ਹੀ ਬਾਹਰ ਲਹਾਈ ਸੀਗੀ, ਜਿਹੜੀ ਇੱਕ ਟਰਾਲੀ ਲੈ ਕੇ ਆਏ ਸੀ ਬੰਦੇ ਕੱਲ ਆਪਣੇ ਤੂੜੀ ਵਾਲੇ। ਤੇ ਮੌਸਮ ਬਿਲਕੁਲ ਸ਼ਾਂਤ ਹੋ ਚੱਲਿਆ ਹੁਣ, ਤੇ ਟੈਕਵੀਂ ਹਵਾ ਚੱਲਦੀ ਆ।
ਕੋਈ ਜ਼ਿਆਦਾ ਨਹੀਂ ਮਾਰਦੀ ਜ਼ੋਰ। ਤੇ ਕਰਦੇ ਕੰਮ ਸਟਾਰਟ ਫਿਰ ਪੱਠਿਆਂ ਦਾ। ਬੈਕ ਸਾਈਡ ਦਾ ਵਿਊ ਦੇਖ ਸਕਦੇ ਆਪਣੇ ਖੇਤਾਂ ਦਾ, ਕਿਵੇਂ ਦਰਖਤ ਚਹਿਲ ਪਹਿਲ ਕਰਦੇ ਪੂਰੇ ਆਪਦੀ। ਤੇ ਮੌਸਮ ਪੂਰਾ ਠੰਡਾ ਹੋ ਗਿਆ ਵਾ ਤੇ ਬੱਦਲ ਜਾਂਦੇ ਆ ਇੱਕ ਪਾਸੇ ਦੂਜੇ ਪਾਸੇ ਨੂੰ। ਇਹ ਆ ਗਿਆ ਸਿਉਲਾਂ ਦਾ ਬੂਟਾ ਆਪਣਾ, ਤੇ ਇਹ ਆਪਾਂ ਨੂੰ ਇਹ ਸਿਉਲਾਂ ਦਾ ਬੂਟਾ ਆਪਾਂ ਨੂੰ ਹੋਇਆ ਸੀ ਗਿਫਟ। ਤੇ ਫਲ ਇਹਨੂੰ ਇਸ ਸਾਲ ਲੱਗਿਆ ਆ, 3 ਸਾਲ ਮੈਨੂੰ ਲੱਗਦਾ ਹੋ ਗਏ ਇਹਨੂੰ ਲੱਗੇ ਨੂੰ ਤਕਰੀਬਨ। ਤੇ ਬਰਨਾਲੇ ਵਾਲੀ ਸਾਈਡ ਤੋਂ ਆਪਾਂ ਨੂੰ ਗਿਫਟ ਆਇਆ ਸੀਗਾ, ਹਰਿਆਣੇ ਤੋਂ ਲਿਆਂਦਾ ਸੀ ਇਹ ਜਾਨੀ ਬੂਟਾ। ਹਰਮਨ 99 ਇਹਦਾ ਨਾਮ ਆ, ਜਿਹੜਾ ਗਰਮੀਆਂ 'ਚ ਹੋਣ ਵਾਲਾ। ਤੇ ਬਾਕੀ ਆੜੂ ਦਾ ਬੂਟਾ ਦੇਖ ਸਕਦੇ ਕਿਵੇਂ ਝੁਕੀ ਜਾਂਦਾ, ਤੇ ਉਧਰ ਤਾਰਾਂ ਵੀ ਆਪਣੀ ਮੋਟਰ ਵਾਲੀਆਂ ਜਿਹੜੀਆਂ ਉਹਨਾਂ ਨਾਲ ਟੱਚ ਹੁੰਦਾ, ਤੇ ਟਾਣਾ ਨਾਲ ਲੱਗ ਗਿਆ ਉਹਦੇ ਹਵਾ ਨਾਲ, ਤੇ ਤੇ ਫਲ ਲੱਗਿਆ ਕਰਕੇ ਹੁਣ ਤਾਰਾਂ ਨਾਲ ਟੱਚ ਹੋ ਗਿਆ। ਤੇ ਇਹਦਾ ਸਿਰ ਜਿਹਾ ਹੌਲਾ ਕਰਨਾ ਪੈਣਾ ਆਪਾਂ ਨੂੰ, ਕਾਫੀ ਭਾਰ ਆ ਇਹਦਾ ਸਿਰ ਦਾ। ਤੇ ਇੱਧਰੋਂ ਦੇਖ ਸਕਦੇ ਆ ਕਿਵੇਂ ਹੋਇਆ ਪਿਆ ਲੋਟ ਪੋਟ, ਤੇ ਹੁਣ ਨੁਕਸਾਨ ਆ ਤਾਰਾਂ ਦਾ। ਤੇ ਥੱਲੇ ਟਾਣਾ ਇਹਦਾ ਪਾਟਿਆ ਵੀ ਹੋਇਆ ਫਲ ਕਰਕੇ, ਤੇ ਇਹਦਾ ਸਿਰ ਜਿਹਾ ਹੁਣ ਕਾਫੀ ਹੌਲਾ ਕਰਨਾ ਪੈਣਾ ਆਪਾਂ ਨੂੰ। ਤੇ ਬਾਕੀ ਮੱਕੀ ਜਿਹੜੀ ਕੰਧ ਦੇ ਨਾਲ ਆਪਾਂ ਜਿਵੇਂ ਕਮਾਂਦ ਲਾਇਆ ਸੀਗਾ, ਤੇ ਉਧਰ ਹਵਾ ਘੁੰਮੀ ਨਹੀਂ, ਉਹ ਕਿਆਰਾ ਸਿਰੇ ਤੋਂ ਸਿਰੇ ਦਾ ਹੀ ਖੜਾ ਵਾ, ਤੇ ਉਰਲਾ ਕਿਆਰਾ ਘੁੰਮ ਗਿਆ ਇੱਥੇ ਹਵਾ ਨਾਲ। ਤੇ ਇਹ ਹੁਣ ਆਪਾਂ ਇੱਧਰਲੇ ਪਾਸੇ ਚਾਲੂ ਕਰਾਂਗੇ ਇਹਨੂੰ ਵੱਢਣਾ, ਉਧਰੋਂ ਨਹੀਂ ਕਰਨਾ ਇਹਨੂੰ। ਤੇ ਉਧਰ ਨੂੰ ਵਿਛ ਗਈ ਆ ਇਹ ਮੱਕੀ, ਤੇ ਹਜੇ ਹੈਗੇ ਆ ਦਿਨ ਇਹਦੇ, ਕੋਈ ਗੱਲ ਨਹੀਂ। ਤੇ ਇਹਦੀ ਰੌਣੀ ਹੋਈ ਪਈ ਆ ਸਰੋਂ ਵਾਲੇ ਦੀ, ਤੇ ਇਹਨੂੰ ਫਿਰ ਕਰਦੇ ਆ ਵਾਹੀ ਰੂਟਾਵੇਟਰ ਨਾਲ। ਤੇ ਇਹਨੂੰ ਵੀ ਆਪਾਂ ਵਾਹੀ ਕਰਨਾ ਗੰਨੇ ਨੂੰ 85 ਨੂੰ, ਤੇ ਇਹ ਤੇ ਲਾਉਣੀ ਆ ਖੋਰੀ ਨੂੰ ਅੱਗ, ਕਿਉਂਕਿ ਕਈ ਵੀਡੀਓ 'ਚ ਮੈਂ ਦੱਸ ਚੁੱਕਿਆ। ਤੇ ਆਲੇ ਦਾਲੇ ਇਹਦੇ ਹਜੇ ਖੜਾ ਬਾਣ,
ਉਹ ਰਹਿੰਦੀਆਂ ਉੱਥੇ 2-4 ਟਰਾਲੀਆਂ ਬਣਾਉਣ ਵਾਲੀਆਂ, ਬਾਕੀ ਬਾਣ ਵਿਹਲਾ ਵਾ। ਤੇ ਥਾਂ ਆਪਣਾ ਇੰਨਾ ਕੀ ਅੱਗ ਲਾਉਣ ਵਾਲਾ ਇਹ ਗੰਨੇ ਵਾਲਾ ਹੀ, ਕਿਉਂਕਿ ਇਹ ਤਵੀਆਂ ਤੁਵੀਆਂ ਨਾਲ ਬਹਿਣਾ ਨਹੀਂ ਇੱਦਾਂ, ਇਹ 'ਚ ਖੁੱਡਾਂ ਖਾਡਾਂ ਬਥੇਰਾ ਕੁਛ। ਤੇ ਛੋਲਿਆਂ ਵਾਲਾ ਥਾਂ ਵੀ ਆਪਣਾ ਵਿਹਲਾ ਰੌਣੀ ਹੋਇਆ। ਇੱਧਰ ਤਾਂ ਕੁਛ ਨਹੀਂ ਕਰਨ ਵਾਲਾ, ਇਹਦਾ ਇਕੱਲਾ ਬਾਈ ਕਰਨਾ, ਰੂਟਾਵੇਟਰ ਨਾਲ ਸਾਰਾ ਕੰਮ ਹੋ ਜਾਣਾ ਵਿੱਚ ਖਤਮ। ਤੇ ਇਹਨੂੰ ਤਵੀਆਂ ਨਾਲ ਵਾਹੁਣਾ ਆਪਾਂ ਖੋਰੀ ਜੀ ਨੂੰ ਅੱਗ ਲਾ ਕੇ। ਤੇ ਮੌਸਮ ਦੇਖ ਸਕਦੇ ਆ ਕਿੰਨਾ ਹਿਸਾਬਣਾ ਹੋਇਆ। ਤੂਫਾਨ ਆਪਦੇ ਸਿਖਰ ਤੇ ਆਉਂਦਾ ਜਾਂਦਾ ਵਾ। ਤੇ ਹਜੇ ਵੀ ਠੀਕ ਆ ਸਪੀਡ ਇਹਦੀ, ਹੁਣ ਆਪਾਂ ਮਾਪ ਨਹੀਂ ਸਕਦੇ ਇਸ ਟਾਈਮ ਕਿੰਨੀ ਕੁ। ਤੇ ਠੀਕ ਆ, ਆਮ ਨਾਲੋਂ ਤੇਜ਼ ਆ ਫਿਰ ਵੀ ਹਵਾ। ਤੇ ਆਪਣਾ ਜਿਹੜਾ ਮੱਛੀ ਪਾਂ ਵੀ ਆ ਨਾ ਵਿਚਾਲੇ, ਇਹ ਕਈ ਸਾਲਾਂ ਤੋਂ ਸੁੱਕਿਆ ਹੋਇਆ ਵਾ। ਤੇ ਇਹਦਾ ਡਰ ਆ ਮੈਨੂੰ ਵੀ ਕਿਤੇ ਚਾਦਰਾਂ ਦੇ ਨਾ ਡਿੱਗ ਪਵੇ ਬਾਹਰ। ਇਹ ਵੱਢ ਕੇ ਆਪਾਂ ਨੂੰ ਥੱਲੇ ਕਰਨਾ ਪੈਣਾ ਇਹ। ਬਾਕੀ ਤਾਂ ਠੀਕ ਆ। ਅੰਬ ਵੀ ਝੜੇ ਨਹੀਂ ਗਏ, ਕਮਾਲ ਆ, ਨਹੀਂ ਤਾਂ ਇੰਨੀ ਕੁ ਹਵਾ ਨਾਲ ਡਿੱਗ ਪੈਂਦੇ ਹੁੰਦੇ ਆ। ਤੇ ਪੂਰਾ ਮੌਸਮ ਘੁੰਮਿਆ ਹੋਇਆ ਹੁਣ ਆਹ ਤੇ ਗੇੜ 'ਚ ਆ ਪੂਰਾ। ਪੱਠੇ ਲੈਣ ਆ ਗਏ ਸੀਗੇ ਇੱਧਰ ਆਪਣੇ ਖੇਤ 'ਚ। ਤੇ ਪਾਣੀ ਖੜਾ ਵਿੱਚ ਕਿਤੇ, ਪਰ ਜਿਹੜਾ ਮੱਖਣ ਘਾਹ ਦਾ ਜੜਾਂ ਦਾ ਜਾਲ ਜਿਹਾ ਹੁੰਦਾ ਨਾ ਥੱਲੇ, ਜਾਲਾ ਇਹ ਬਹੁਤ ਤਕੜਾ ਵਾ। ਤੇ ਪਾਣੀ ਖੜਾ ਵਾ ਖੇਤ 'ਚ, ਪਰ ਟਾਇਰਾਂ ਦੀ ਖੋਬਣ ਹੈ ਨਹੀਂ ਬਿਲਕੁਲ ਹੀ। ਤੇ ਡਾਕਟਰ ਮੈਨੂੰ ਕਹਿੰਦਾ ਸੀਗਾ, ਕਹਿੰਦਾ ਪੱਠੇ ਵੱਢ ਨਹੀਂ ਹੋਣੇ, ਮੀਂਹ ਪੈ ਗਿਆ। ਮੈਂ ਕਿਹਾ ਤੂੰ ਆ ਜਾ, ਤੇ ਪੱਠੇ ਵੱਢਣ ਦਾ ਕੰਮ ਆਪਣਾ ਵਾ। ਤੇ ਕੰਮ ਆਪਣਾ ਚੱਲ ਪਿਆ ਪੱਠਿਆਂ ਦਾ। ਤੇ 7:30 ਦਾ ਟਾਈਮ ਹੋਇਆ ਤੇ ਪੱਠਿਆਂ ਦਾ ਕੰਮ ਆਪਾਂ ਨਿਬੇੜਤਾ ਸੁਬਾਹ ਹੀ। ਤੇ ਇਹੀ ਕੰਮ ਵੱਡਾ ਹੁੰਦਾ ਥੋੜ੍ਹਾ ਜਿਹਾ ਮੀਂਹ 'ਚ, ਤੇ ਇਹ ਮਸ਼ੀਨ ਆਪਣਾ ਕੰਮ ਖਿੱਚ ਦਿੰਦੀ ਆ। ਤੇ ਬਾਕੀ ਬਲੇਡ ਦੀ ਸਫਾਈ ਦੇਖ ਸਕਦੇ ਆ ਕਿੰਨੀ ਆ, ਪੂਰਾ ਸੁੰਭਰਿਆ ਪਿਆ ਨਾਲ ਹੀ, ਜਿਵੇਂ ਝਾੜੂ ਲਾਇਆ ਹੁੰਦਾ ਖੇਤ 'ਚ। ਤੇ ਬਾਕੀ ਕੰਮ ਹੋ ਗਿਆ ਖਤਮ ਫਿਰ ਆਪਣਾ ਅੱਜ ਵਾਲਾ ਸੁਬਹ ਵੀਡੀਓ ਦਾ। ਤੇ ਬਾਕੀ ਵੀਡੀਓ ਕਰਦੇ ਬੰਦ ਫਿਰ ਅੱਜ ਵਾਲੀ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ। ਮਿਲਦੇ ਨਵੀਂ ਵੀਡੀਓ ਲੈ ਕੇ।